ਮਿੰਟ ਬਾਅਦ ਇਹਦਾ ਫੋਨ ਆ ਜਾਂਦਾ, ਲੈਣ ਅੱਗੇ ਹੋਰ ਤੁਰਦੀ ਨਹੀਂ ਹੈ। ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂ। ਹਾਂ ਬਈ ਅਗਲਾ ਆ ਜੇ। ਉਹ ਚੱਲ ਤੁਰ ਪੈ, ਆਵਾਜ਼ ਪੈ ਗਈ ਤੈਨੂੰ। ਬਾਅਦ ਅੱਗੇ। ਹਾਂ ਕੀ ਨਾਮ ਹੈ ਤੇਰਾ? ਭੋਲਾ ਜੀ। ਭੁੱਲ ਕਿੱਦਾਂ ਮਰਿਆ ਤੂੰ? ਨਸ਼ੇ ਦੀ ਬਾਤ ਘਾਟ ਜੀ ਹੋ ਗਈ ਸੀ ਜੀ। ਇੰਨਾ ਨਸ਼ਾ ਕਰਦੇ ਕਿਉਂ ਹੈ ਤੁਸੀਂ? ਲਾ ਕੇ ਸੁਰਗਾਂ 'ਚ ਪੁੱਜੀਦਾ ਜੀ। ਸਵਰਗਵਾਂ ਚੱਲ ਫਿਰ ਤੂੰ ਇੱਧਰ ਸਿੱਧਾ ਜਾਣਾ, ਅੱਗੋਂ ਟੀ ਪੁਆਇੰਟ ਤੋਂ ਖੱਬੇ ਹੋ ਜਾਣਾ। ਉੱਥੇ ਕੀ ਹੈ ਜੀ? ਉੱਥੇ ਇੱਕ ਹਨੇਰਾ ਕਮਰਾ ਹੈ, ਉੱਥੇ ਤੇਰੇ ਵਰਗਿਆਂ ਨੂੰ ਜਿਹੜੇ ਥੱਲੇ ਸਵਰਗਾਂ ਦੇ ਝੂਟੇ ਲੈ ਕੇ ਆਏ ਆ 300-400 ਸਾਲ ਰੱਖੀਦਾ ਤੇ ਦਿਖਾਈਦਾ ਅਸਲੀ ਨਰਕ। ਥੋੜੀ ਜੀ ਡੋਜ਼ ਤਾਂ ਦੇ ਦੋ ਜੀ। ਸਿੱਧੀ ਤਰ੍ਹਾਂ ਜਾਂਦਾ ਹੈ ਕਿ ਬੁਲਾਵਾ ਯਮਦੂਤ ਨੂੰ? ਨਹੀਂ ਆ ਜਾ ਵੀ ਅਗਲਾ ਆ ਜੇ। ਉਹ ਹੈਲੋ, ਚੱਲ ਭਈਆ ਤੁਰ। ਆ ਗਿਆ ਜੀ। ਸਤਿ ਸ੍ਰੀ ਅਕਾਲ ਜੀ। ਚੰਦੂ ਕਿੱਥੋਂ? ਬਿਹਾਰ ਤੋਂ? ਮੈਂ ਪੰਜਾਬੀ ਹੈਗਾ ਜੀ। ਅੱਛਾ ਚੱਲ ਆਏ ਦੱਸ ਤੂੰ ਕਿੱਦਾਂ ਮਰਿਆ ਬਈ? ਮੈਂ ਕੋਠੀ ਦਾ ਕੰਮ ਫੜਿਆ ਸੀ ਜੀ, ਪਲੰਬਿੰਗ ਦਾ। ਮੇਰੇ ਨਾਲ ਦੇ ਪੰਜਾਬੀ ਦੋ ਆਪਸ ਦੇ ਵਿੱਚ ਲੜ ਪਏ, ਮੇਰੇ ਸਿਰ ਦੇ ਵਿੱਚ ਫालतू ਦੀ ਈਟ ਮਾਰ ਦਿੱਤੀ ਤੇ ਮੈਂ ਇੱਥੇ ਫਰੀ ਦੇ ਵਿੱਚ ਹੀ ਆ ਗਿਆ। ਹੈਲੋ। ਆ ਫੇਰ ਫੋਨ ਆ ਗਿਆ। ਉਹ ਹਾਂ ਲੈ ਆਉਂਗਾ ਧਨੀਆ। ਹਮਰਾ ਲਗਾਈ ਵੀ ਉਹ ਚੁੱਪ ਕਰਕੇ ਬਹਿ ਜਾ, ਜਿਹੜਾ ਕੰਮ ਕਰਨਾ ਆਇਆ ਉਹ ਕਰ। ਉਹ ਹਾਂ ਹੁਣ ਦੱਸ। ਉਹ ਭਾਜੀ ਗੱਲਾਂ ਕਰੀ ਜਾਂਦੇ ਹੋ, ਕੋਈ ਕੰਮ ਵੀ ਕਰ ਲਓ। ਉਹ ਖੜ ਜਾ ਯਾਰ ਇੱਕ ਮਿੰਟ। ਉਹ ਤੂੰ ਨਾਲੇ ਬਾਅਦ ਚ ਫੋਨ ਕਰੀ ਯਾਰ ਮੈਨੂੰ, ਮੈਂ ਹੁਣ ਹਾਲੇ ਬਿਜ਼ੀ ਆ। ਤੂੰ ਕੀ ਕੰਮ ਕਰਦਾ ਸੀ ਥੱਲੇ? ਮੈਂ ਪਲੰਬਿੰਗ ਦਾ ਕੰਮ ਕਰ ਰਹਾ ਸੀ ਜੀ। ਪਲੰਬਰ। हाँ हुन क्या हो गया? टूटी खराब हो गई? प्लम्बर तू टूटी ठीक कर लूंगा? हाँ जी बिल्कुल ठीक कर देंगे जी। 500 रुपए लगेंगे जी। 500 रुपया? अब भईए तो की काम कराना जी? 500 रुपए च की समान लाऊगा, की काम करूगा जी? मैनू काम दे के देखो जी, 2000 रुपए च टॉपो टॉप काम करांगे, तसल्ली बख्श काम करांगे जी। तेनू दवांगे 1500 रुपया। टूटी ठीक करनी है, आन जान बिच, ठीक है? 1500 रुपया जी। फिर ऐ करो जी कि हेल्पर दे दो जी नाल। हेल्पर हुण मैं कित्थों ते लियावां? अब भईया ही दे दो जी। भैया चल भैया तू चल जा इहदे नाल। चलो आ चलिए। आ भैया खेती कर। तैं 500 रुपया मंगया सी ना? हाँ जी हाँ जी। तेनू 500 रुपया मैं दूंगा, जा काम करके आ। ठीक है जो भाई। हो गया तो मैनू दस दी, मैं इत्थे ही बैठा। ठीक है। ठीक है। मैं आ जावां जी? ओ आजा भी आजा, छेती कर, मैं भी रोटी खानी है। सत श्री अकाल जी। हाँ भाई तेरा की नाम है? मेजर सिंह जी। तू किद्दां मरिया सी? टूटी च करंट आ गया सी जी। करंट आ गया सी? ओ किद्दां आ गया? ਨਵੀਂ ਕੋਠੀ ਬਣਾ ਰਿਹਾ ਸੀ, ਮਾੜੇ ਪਲੰਬਰਾਂ ਨੂੰ ਕੰਮ ਦੇ